دوبرے حجت خدا بسم اللہ الرحمن الرحیم اللہم کل ولی جکل حجت ابن الحسن صلوات کا علیہ والا وائی فی حاضی صافت وفی کن نساغت من سات لیل والنہار ولی محافظا وقائدا وناصرا ودلیلا وعینا حتا تسکن ہو رزقہ تو ان تمتی ہو فیہا طویلا یا رب محمد و آل محمد ناؤد علی مظہر العجائب تجد ہو ان اللقاء فی النوائب کل ہم و غم سیم جلی بے عظمت کا یا اللہ یا اللہ یا اللہ بے نبوت کا یا محمد ہو یا محمد ہو یا محمد بے ولایت کا یا علی ہو یا علی ہو یا علی علیہ السلام ادرکنی ادرکنی فی سبیل اللہ مالک اللہ عظیم عبادت اپنی بارگاہ وچ قبول فرما بانیان صاحبان دے تمام سائیو محنت خرچ خرجات لنگر نیاز مالک اللہ اپنی بارگاہ وچ قبول فرما عزت سیدات صدقہ مالک اللہ بانیان دے رزق وچ اضافہ فرما بانیان دی عزت وچ اضافہ فرما بانیان دی خوشیاں وچ اضافہ فرما حاضرین مجالس دے تمام تر صغیر و کبیر و گناہ معاف فرما بیمار مومنین نو مالک اللہ شفائے کلی عطا فرما بے اولاد مومنین نو حیاتیاں والے ماتمی فرزند عطا فرما امین تھوڑے بندے آدھے پے وے امین سارے بندے آکھو بھائی جڑا بندہ اپنے واسطے امین ہی نہیں آکھ سکدا باہواں دا فائدہ ہی کوئی نہیں دعاواں دی قبولیت والی جگہ ہے مجلس حسین سیداں اور بہن براد کئی دفعہ زوار تھوڑے واسطے چنگی دعا منگن لگا دربار سچیاں دا سخیاں دا دربار ہے خالی نہیں ولیندے رجبال مالک اللہ ذکر سیدات صدقہ چودہ دی عزت صدقہ جتنے حاضرین جتنے غیر حاضر تمام اس علاقے دے عزت والے عزداراں اس سال کربلا و شام دی زواری نصیب فرما گر گئے ہوئے سفر آسان فرما ہر علی جن ولی جل پڑھن والے ہر عزدار دی ہر قدم تے محافظت فرما شام بی بی دے حرم دی محافظت فرما سید حسن نصر اللہ حسب اللہ دی محافظت فرما سید فیصل رضا عبدی دی پریشانی نو آسان فرما جتنے عزدار میں نے ذمہ دعائیں لیں مالک اللہ قبول فرما آخری دعا ہر حلالی ہر موالی ہر ملنگ دی ہر ویلی دعا وارث دے ہوندے سب وارث ہیں کریم اللہ سارے حقیقی وارث امام حجت بادشاہ جل ظہور فرما رب صلی اللہ محمد و آل محمد ان ساری دعاؤں دی قبولیت واسطے مل کے باواز بلند صلوات پڑھو اللہ حلوی موتر کرو زبان باواز بلند سونی صلوات پڑھو اللہ بسم اللہ چھواں بادشاہ چھواں سردار صادق امام پہ فرمائیں دین بہت کنجوس ہے بندہ جڑا کھلے دل نال سچو ندی ذات تے صلوات نہیں پڑھدا کھلے دل نال اوچو صلوات سارے پڑھو اللہ پنجواں بادشاہ پنجواں تاجدار ولایت پہ فرمائیں دین رزق اور عزت اضافہ ہوندے کوشش کرو اپنے اپنے رزق اور عزت دے اضافے واسطے باواز بلند صلوات پڑھو اللہ آل محمد نعرہ تکبیر اللہ اکبر نعرہ رسالت یا رسول اللہ نعرہ حیدری باواز بلند نعرہ حیدری حسینیت زندہ باد یزیدیت مرد آباد اہل بیت دشمن تے لعنت بے شمار سارے اچھے آواز نال لعنت کی ذکر جو بہت بڑی عبادت ہی ہے دشمن تے لعنت کر کون فوز حرامی تے لعنت بے شمار 72 شہداء دے قاتلاں تے لعنت بے شمار جڑا بندہ جان بوجھ کے لعنت نہیں کریندا اوندے تے ڈبل لعنت بے شمار ہی کپڑو تے مل کے باواز بلند سونی صلوات پڑھو اللہم صلی اللہ محمد ہے اجازت مجلس سنا معاذ الحمدللہ حسین دے چنے ہوئے عزادار منظور نظر عزادار اور خلوص والے عزادار بادشاہ حسین دی مجلس وچ حاضر ہو چونکہ سیاں دا اپنا فرمان ہے پیچھے میں بادشاہ حدیث و شیعت پہ فرمائیں دن وہ بندہ سچو دن ذکر اچھ آن دائے جہاں دا آونا سچو دن و چنگا دن والے مولا فرمائیں دن وہ زبان سچو دن ذکر دی تائی دی بلین دی جیڑی زبان دا بولنا سچو دن و چنگا دن
ਯਕੀਨਨ ਤੁਸੀਂ ਸਈਆਂ ਕੋ ਮਨਜ਼ੂਰ ਹਾਵੇ ਤਾਂ ਤੁਸੀਂ ਆ ਗਏ ਹੋ, ਕਿਉਂਕਿ ਜਿਹੜਾ ਉਹਨਾਂ ਨੂੰ ਬਾਂਹਦਾ ਨਹੀਂ ਉਹ ਆਉਂਦਾ ਹੀ ਨਹੀਂ। ਸੱਚੀ ਗੱਲ ਅੱਛਾ ਸਾਰੇ ਬੋਲੋ ਤਾਂ ਲਫ਼ਜ਼ ਆਖਿਆ ਚਾਚੋ ਖੇਜ਼ਰ ਬਈ ਹੁਸੈਨ ਦੀ ਮਜਲਿਸ ਜਿਸ ਇਲਾਕੇ ਦੇ ਇੱਜ਼ਤ ਵਾਲੇ ਅਦਾਰਾ ਉਹ ਆਉਂਦਾ ਵੀ ਮੈਂ ਆਧਾਰਾਂ ਦਾ ਗੈਰਤਮੰਦ ਬੰਦਾ ਹੈ, ਬਗੈਰਤ ਬੰਦੇ ਦੀ ਜ਼ਰੂਰਤ ਹੀ ਨਹੀਂ ਜੋ ਚੌਦਾਂ ਦਾ ਜ਼ਿਕਰ ਕਰਦਾ ਹੈ। ਖੈਰ ਹੋਵੇ ਨਾ ਹੱਥ ਨੂੰ ਸਲਾਮ ਹੈ ਜਿਹੜੇ ਹੱਥ ਨੂੰ ਦੀ ਦਾਈ ਦੀ ਬੁਲੰਦ ਪੈ। ਛੇਵਾਂ ਬਾਦਸ਼ਾਹ ਛੇਵਾਂ ਤਾਜਦਾਰ ਵਿਲਾਇਤ ਪੈ ਫਰਮੈਂਦਨ ਜਿਹੜੀ ਜ਼ੁਬਾਨ ਅਸਾਂ ਚੌਦਾਂ ਨੇ ਜ਼ਿਕਰ ਦੀ ਦਾਈ ਦੀ ਬੁਲੇ ਸੀ, ਮੌਲਾ ਫਰਮੈਂਦੇ ਹਿਕਮੈ ਨਹੀਂ ਅਸਾਂ ਚੌਦਾਂ ਦਾ ਵਾਅਦਾ ਹੈ। ਕਬਰ ਚ ਉਹ ਨਾ ਬੁਲੇ ਸੀ, ਕਬਰ ਚ ਉਸਦੀ ਜਗ੍ਹਾ ਤੇ ਸਾਡਾ ਡਾਡਾ ਆਲੀ ਜਨ ਮੁਰਤਦਾ ਬੁਲੇ ਸੀ। ਸਾਰੇ ਬੋਲੇ ਬੋਲੇ ਇੰਜ ਨਹੀਂ ਹੱਥ ਦੂਜੇ ਖਤਮ ਕੁਰਾਨ ਸੋਹਣਾ ਨਾਰਾ ਹੈ ਦਰੀ ਯਾ ਅਲੀ ਬਾਦਸ਼ਾਹ। ਕਿਹੜੇ ਖੁਸ਼ ਨਸੀਬ ਵੇ ਯਾਰ ਅਲੀ ਦੇ ਮੰਨਣ ਵਾਲੇ ਸ਼ੀਆ ਕਿ ਮਾਲਿਕ ਨੇ ਐਸਾ ਪੀਰ ਅਤਾ ਕੀਤਾ ਬਈ ਜਾਣਿਆ ਦਾ ਇੱਕ ਦਫ਼ਾ ਨਾ ਚਾਹੋ ਪੂਰੇ ਖਤਮ ਕੁਰਾਨ ਦਾ ਸਵਾਲ। ਅੱਛਾ ਜਿਹੜੇ ਸਿਰ ਹਲੈਂਦੇ ਬੈਠੇ ਵੇ ਦੱਸੋ ਅੱਲਾ ਕਹਿ ਬਹਿ ਕੋਈ ਜਿਹਾ ਪੀਰ ਰਿਤਨ ਦੀ ਮੈਂ ਅੱਲਾ ਤਾ ਕੋਈ ਇੱਕ ਨਹੀਂ ਚੌਦਾਂ ਰਾਹਬਰ ਆਤਾ ਇਹਦੇ ਵੱਡੇ ਬਾਦਸ਼ਾਹਾਂ ਦਾ ਜ਼ਿਕਰ ਹੋਵੇ ਤੇ ਬੰਦਾ ਦੂਰ ਦਾ ਸਫ਼ਰ ਕਰਕੇ ਆਇਆ ਹੀ ਬੈਠਾ ਹੋਵੇ ਹੁਸੈਨ ਦੀ ਜੰਨਤ 'ਚ ਬੰਦਾ ਬੈਠਾ ਹੀ ਹੋਵੇ। ਅਲਮਲ ਬਜ਼ੁਰਗ ਇਨਸਾਫ ਨਾਲ ਦੱਸੋ ਵੀ ਇਹਦੇ ਵੱਡੇ ਸਰਦਾਰਾਂ ਦੇ ਜ਼ਿਕਰ 'ਚ ਬੰਦਾ 5-7 ਕਿਲੋ ਦਾ ਸਿਰ ਹਲੈਂਦਾ ਸੋਹਣਾ ਲੱਗਦਾ ਜਾਂ ਬੰਦਾ ਨਿੱਕੀ ਜਿਹੀ ਜ਼ੁਬਾਨ ਹਲੈਂਦਾ ਸੋਹਣਾ ਲੱਗਦਾ। ਜ਼ਿਕਰ ਖੁਦਾ ਦੇ ਨੇਮ ਨੂੰ ਚਾਹੀਦਾ। مجھے مشکل سے کیا خطرہ علی کا نام کافی ہے۔ خیر ہوے سلام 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 ان ہاتھوں بھائی جن کے اندر آزم ڈھیر عزت ہوئے۔ پھر سنو بھائی مجھے مشکل سے کیا خطرہ علی کا نام کافی ہے، اجل کا روک لوں رستہ علی کا نام کافی ہے۔ توجہ اللہ عزت دو قبر میں یا علی کہہ کر اچانک میں جو اٹھ بیٹھا فرشتوں نے کہا سو جا علی کا نام کافی ہے۔ کیا بات ہے کیا بات ہے کیا بات ہے زندگی زندگی ڈھیر عزت ہوئے بھائی مالک سلامت رکھے پاک سیدہ عزت اضافہ فرماوے جڑے بول پہ ہی وے او بھی وستے رہو جنا سر بھی نہیں ہلایا او ڈبل وستے رہو بھائی سید تو دعا ہی دے کر سکتے حسین دی مجلس وچ آ کے ਕੌਸਰ ਵਿਰਾ ਬਹਿ ਵੰਜਣਾ ਸਾਹ ਸਾਹ ਦਾ ਵੀ ਸਵਾਬ ਹੈ ਚਾਚੂ ਖਿਜ਼ਰ ਹੈ ਹਕੀਕਤ ਹੁਸੈਨ ਦੀ ਮਜਲਿਸ ਵਿੱਚ ਆ ਕੇ ਬਹਿ ਵੰਜਣਾ ਸਾਹ ਸਾਹ ਦਾ ਸਵਾਬ। ਅੱਛਾ ਸੈਦ ਜੋ ਹਾਂ ਖਰੀ ਗੱਲ ਇੱਕ ਹੋਰ ਕਰ ਦੇਵਾਂ ਬਾਬਾ ਗਾਜ਼ੀ ਦੀ ਕਸਮ ਹੈ ਸਾਹ ਸਾਹ ਦਾ ਸਵਾਬ ਹੀ ਵੇ ਸਿਰ ਹਲਾਉਣ ਦਾ ਕਹੀਂ ਕਿਤਾਬ ਵਿੱਚ ਨਹੀਂ ਮੈਂ ਲਿਖਣ ਦਾ ਸਵਾਬ ਮਿਲਣਾ। ਅਲੀ ਕੋ ਕੌਣ ਜਾਣੇਗਾ ਕਹਾਂ ਪੇ ਫੈਸਲਾ ਹੋਗਾ, ਅਲੀ ਕਿਆ ਹੈ ਅਲੀ ਕੋ ਹੀ ਪਤਾ ਹੋਗਾ, ਔਰ ਨਮਾਜ਼ੋਂ ਮੇ ਅਲੀ ਆਏ ਤੋ ਕਹਿਤਾ ਹੈ ਕਿ ਬਿਦਤ ਹੈ, ਅਲੀ ਕਾਬਾ ਮੇ ਆਏ ਹੈ ਬਤਾ ਕਾਬਾ ਕਾ ਕਿਆ ਹੋਗਾ। ਕਿਆ ਬਾਤ ਹੈ ਕਿਆ ਬਾਤ ਹੈ ਕਿਆ ਬਾਤ ਹੈ। ਖੈਰ ਹੋਵੇ ਭਾਈ ਖੈਰ ਹੋਵੇ ਭਾਈ ਇਹਨਾਂ ਹੱਥਾਂ ਨੂੰ ਸਲਾਮ ਹੈ। ਸਾਰੇ ਬੋਲੇ ਕਰੋ ਸਾਰੇ ਨਾਚ ਆਇਆ ਕਰੋ ਅਲੀ ਬਾਤ। ਚਲੋ ਮੇਰੇ ਦਿਲ ਨੇ ਮੈਂ ਇੱਕ ਸ਼ੇਰ ਹੋਰ ਵੀ ਪੜ੍ਹਾਂ ਤਾਂ ਕਿ ਮੇਰੇ ਨਾਲ ਪਿਛਲੇ ਬੋਲਣ ਬਾਨੀਆਨ ਦਾ ਜਿਹੜਾ ਹੁਕਮ ਹੋਇਆ ਉਹ ਕਸੀਦਾ ਮੈਂ ਪੜਾਂ ਭਾਈ। ਦਸਤੇ ਕੁਦਰਤ ਕੇ ਇਸ਼ਾਰੇ ਕੋ ਅਲੀ ਕਹਤੇ ਹੈ, ਹੱਕਪੁਰ ਨੂਰ ਕਿਨਾਰੇ ਕੋ ਅਲੀ ਕਹਤੇ ਹੈ, ਔਰ ਤੁਮ ਤੋ ਕਹਤੇ ਹੋ ਅਲੀ ਕਾ ਸਹਾਰਾ ਹੈ ਬਿੱਦਤ, ਅਰੇ ਹਮ ਤੋ ਨਬੀਓ ਕੇ ਸਹਾਰੇ ਕੋ ਅਲੀ ਕਹਤੇ। ਮਾਲਿਕ ਸਲਾਮਤ ਰੱਖੇ ਸੈਯਦ ਆਇਜ਼ਤ ਇਜ਼ਾਫਾ ਫਰਮਾ ਪਾਕ ਸੈਯਦਾ ਹਮੇਸ਼ਾ ਤੁਹਾਨੂੰ ਵਸਦਾ ਰੱਖੇ ਢੇਰ ਇੱਜ਼ਤ ਉਹਨੇ ਭਾਈ ਇਸ ਇਲਾਕੇ ਵਾਲੇ ਮੌਲਾ ਦੀ ਕਸਮ ਹੈ ਤੁਸੀਂ ਕਮਾਲ ਦਾ ਪੈ ਸੁਣਦੇ ਹੋ ਔਰ ਦੁਆ ਹੈ ਮੌਲਾ ਕੋਲ ਬਈ ਸਾਊਂਡ ਵਾਲੇ ਭਰਾ ਕੋ ਮੌਲਾ ਇਸੇ ਸਾਲ ਦੋ ਚਾਰ ਮਸ਼ੀਨਾਂ ਬਈਆਂ ਅਤਾ ਕਰੇ। ਠੀਕ ਹੈ ਤੇਰਾ ਸਾਊਂਡ ਠੀਕ ਹੈ ਬਈ, ਇਵੇਂ ਅਗਰ ਕੋਈ ਤੇਰੇ 'ਤੇ ਗਿੱਲਾ ਕਰੇ ਸ਼ਿਕਾਇਤ ਉਹਨਾਂ ਦੀ ਗਲਤ ਹੈ ਬਈ, ਮੈਨੂੰ ਤਾਂ ਬੜੀ ਚਸਪੀਆਂ ਰਹਿੰਦੇ ਜਿਹੜੀ ਗੱਲ। ਇਜਾਜ਼ਤ ਹੋਵੇ ਤਾਂ ਬਾਨੀਆਨ ਦਾ ਬਾਬਾ ਹੁਕਮ ਹੋਇਆ ਉਹ ਸਾਰਾ ਜਿਹੜਾ ਨਿੱਕਾ ਵੀਰ ਵਧਿਆ ਹੋਵਾਂ ਕਿ ਬਈ ਸ਼ਹਿਜ਼ਾਦਾ ਅਲੀ ਅਕਬਰ ਦਾ ਕਸੀਦਾ ਸੈਯਦਾਦਾ ਜ਼ਰੂਰ ਪੜ੍ਹਨੇ ਤਾਂ ਮੇਰਾ ਦਿਲ ਹੈ ਬਈ ਉਹ ਕਸੀਦਾ ਮੈਂ ਪੜ੍ਹਾਂ ਚਾਚੂ ਖਿਜ਼ਰ ਜਿਸ ਕਸੀਦੇ 'ਤੇ ਇਸੇ ਸਾਲ ਯਾਰਾ ਸ਼ਾਬਾਨ ਇਸਲਾਮਾਬਾਦ ਸਈਆਂ ਮੈਨੂੰ ਗੋਲਡ ਮੈਡਲ ਅਤਾ ਕੀਤਾ। ਯਾਰਾ ਸ਼ਾਬਾਨ ਸਾਦਾਤ ਦੀ ਹਵੇਲੀ ਨੂਰ ਦੀ ਝੋਲੀ 'ਚ ਨੂਰ ਦਾ ਜ਼ਹੂਰ ਅਲਹਮਦੁਲਿਲਾ ਮੁਤਮਈਨਾ ਬਈ ਕਦਰਦਾਨ ਮੌਲਾ ਦੀ ਕਸਮ ਹੈ ਤੁਹਾਡੇ ਚਿਹਰੇ ਦੇਖ ਕੇ ਤੁਹਾਡੇ ਚਿਹਰੇ 'ਤੇ ਹਲਕੀ ਜਿਹੀ ਮੁਸਕਰਾਹਟ ਦੇਖ ਕੇ ਮੌਲਾ ਦਾ ਬਾਬਾ ਫਰਮਾਨ ਯਾਦ ਆ ਗਏ
ਪੰਜਵਾਂ ਬਾਦਸ਼ਾਹ ਇਹ ਡੇਟਾਂ ਵਾਲੀ ਡੈਰੀ ਦਿੱਤਾ ਅਸਾਂ ਮਜਲਸਾਂ ਲਿਖਦੇ ਹਾਂ ਨਾ ਉਸ ਡੈਰੀ ਦੇ ਉੱਤੇ ਮੌਲਾ ਦਾ ਇੱਕ ਫਰਮਾਨ ਮੈਂ ਪਿਆ ਪੜਦਾ ਪੰਜਵਾਂ ਬਾਦਸ਼ਾਹ ਪੰਜਵਾਂ ਤਾਜਦਾਰ ਵਿਲਾਇਤ ਪੈ ਫਰਮਾਉਂਦੇ ਜਿਹੜੇ ਮੋਮਿਨ ਅਜ਼ਾਦਾਰ ਦਾ ਚਿਹਰਾ ਅਸਾਂ 14 ਦਾ ਜ਼ਿਕਰ ਸੁਣ ਕੇ ਖੁਸ਼ ਹੁੰਦਾ ਬਾਦਸ਼ਾਹ ਫਰਮਾਉਂਦੇ 6 ਮਾਂ ਦੀ ਨਮਾਜ਼ ਤਹੱਜਦ ਤੋਂ ਅਫਜ਼ਲ ਹੈ ਉਸ ਮੋਮਿਨ ਦਾ ਚਿਹਰਾ ਕਿਆ ਜ਼ਿੰਦਗੀ ਇਸ ਵਜ੍ਹਾ ਕੋਲ ਹੁਸੈਨ ਦੀ ਮਜਲਿਸ ਬੰਦੇ ਕੋ ਮੂੰਹ ਬੜਾ ਕੇ ਨਹੀਂ ਭਾਵਣਾ ਚਾਹੀਦਾ ਹੁਸੈਨ ਦੀ ਮਜਲਿਸ ਬੰਦੇ ਕੋ ਖੁਸ਼ ਹੋ ਕੇ ਭਾਵਣਾ ਚਾਹੀਦਾ ਇਜਾਜ਼ਤ ਹੋਵੇ ਲਾਲਾ ਵੱਡਾ ਇਹ ਜਗ੍ਹਾ ਖੁੱਲੀ ਹੈ ਜ਼ਰਾ ਹੱਥ ਖੋਲ ਕੇ ਸੌਖੇ ਦੀ ਬਸ ਹੋ ਜੋ ਕਿ ਬਾਦਸ਼ਾਹਾਂ ਦਾ ਜ਼ਿਕਰ ਜਿਵੇਂ ਅੱਲਾ ਦੀ ਨਮਾਜ਼ ਰੋਜ਼ਾ ਹਜ ਜ਼ਕਾਤ ਨੀਅਤ ਨਾਲ ਇਹਨਾਂ ਬਾਦਸ਼ਾਹਾਂ ਦਾ ਜ਼ਿਕਰ ਨੀਅਤ ਨਾਲ ਨਾਲੇ ਅਗਲੀ ਗੱਲ ਥੋੜ੍ਹਾ ਸਪੀਕਰ ਤੋਂ ਸਾਈਡ 'ਤੇ ਕਿਆ ਕਹਾਂ ਬੱਧੇ ਹੋਇਆ ਤਾਂ ਸਹੀ ਹਾਂ ਕੋਈ ਪਸੰਦ ਨਹੀਂ ਇਜਾਜ਼ਤ ਹੋਵੇ ਤਾਂ ਮੈਂ ਕਸੀਦਾ ਐਸਾ ਸੁਣਾਵਾਂ ਯਾਹਰਾ ਸ਼ਾਬਾਨ ਸਾਦਾਤ ਦੀ ਹਵੇਲੀ ਨੂਰ ਦੀ ਝੋਲੀ 'ਚ ਨੂਰ ਦਾ ਜ਼ਹੂਰ ਰਹਿਮਤ ਦੀ ਝੋਲੀ 'ਚ ਰਹਿਮਤ ਦਾ ਨਜ਼ੂਰ ਚਲੋ ਬਜ਼ੁਰਗ ਮੇਰੇ ਨਾਲ ਬੋਲੋ ਤਾਂ ਬਾਬਾ ਜੀ ਲਫ਼ਜ਼ ਇਸ ਤੋਂ ਸੋਹਣਾ ਕਰਕੇ ਤੁਸੀਂ ਬਜ਼ੁਰਗਾਂ ਦੀ ਝੋਲੀਆਂ ਤੱਕ ਪਹੁੰਚਾਵਾਂ ਯਾਹਰਾ ਸ਼ਾਬਾਨ ਸਾਦਾਤ ਦੀ ਹਵੇਲੀ ਹਯਾ ਦੇ ਕੁਰਾਨ ਦੀ ਝੋਲੀ 'ਚ ਹੁਸਨ ਦੇ ਕੁਰਾਨ ਦਾ ਨਜ਼ੂਰ ਇਜਾਜ਼ਤ ਹੋਵੇ ਬਾਨੀ ਮਜਲਿਸ ਮੇਰੇ ਪਿਆਰੇ ਭਾਈ ਦਾ ਹੁਕਮ ਉਸ ਹੁਕਮ ਮੈਂ ਪੂਰਾ ਕਰਨ ਲੱਗਾ ਹੁਸੈਨ ਦੇ ਸੋਹਣੇ ਬਚੜੇ ਦਾ ਕਸੀਦਾ ਹੁਸੈਨ ਦੇ ਸੋਹਣੇ ਅਜ਼ਾਦਾਰਾਂ ਦੀ ਝੋਲੀਆਂ ਤੱਕ ਪਹੁੰਚਾਉਣ ਲੱਗਾ ਇਬਾਦਤ ਕਰੋ ਕਸੀਦਾ ਪੜ੍ਹਾਉਣ ਵਾਲੀ ਸਲਵਾਤ ਪੜ੍ਹੋ ਬਾਬਾ ਜ਼ੇ ਬੁਲੰਦ ਸਲਵਾਤ ਕੋਸ਼ਿਸ਼ ਕਰੋ ਵੱਲ ਵੀ ਮੁਅੱਤਰ ਕਰੋ ਥੋੜ੍ਹਾ ਜਿਹਾ ਖਰਚ ਵਧਾਓ ਅਤੇ ਸਾਰੇ ਰਲ ਕੇ ਬਾਬਾ ਜ਼ੇ ਬੁਲੰਦ ਸ਼ਬੀਰ ਅਲਾਵਣ ਹੈ ਬਚੜੇ ਦੇ ਰੂਪ ਦੇ ਵਿੱਚ ਅੱਜ ਆਇਆ ਮੇਰਾ ਨਾਂ ਹੈ ਲੈਲਾ ਦੀ ਝੋਲੀ ਸ਼ਬੀਰ ਦਾ ਬਚੜਾ ਸੈਦ ਕਾਇਲ ਨਹੀਂ ਮੁਰਸ਼ਦ ਦਾ ਨਾਮ ਸੋਹਣਾ ਹੱਥ ਤੇ ਹੈਦਰੀ ਦੂਜਾ ਨਾਰਾ ਹੈਦਰੀ ਤ੍ਰੀਜਾ ਨਾਰਾ ਹੈਦਰੀ ਚੌਥਾ ਨਾਰਾ ਹੈਦਰੀ ਪੰਜਵਾਂ ਗੁੱਲੇ ਇਮਾਨ ਖਤਮ ਕੁਰਾਨ ਉੱਚਾ ਨਾਰਾ ਹੈਦਰੀ ਪਰ ਹੁਕਮ ਮੇਰੀ ਜਾਨ ਪੂਰਾ ਪਿਆ ਕਰਦਾ ਮੌਲਾ ਦਾ ਹੋਰ ਫਰਮਾਨ ਬਾਬਾ ਜੀ ਪੜ੍ਹੀ ਨਾ ਸੈਯਦਾ ਦਾ ਛੇਵਾਂ ਸਰਦਾਰ ਬੈਠਣ ਮਿੰਬਰ ਤੇ ਬੰਦਾ ਆਇਆ ਮਜਮੇ ਨੂੰ ਚਿਰੇਂਦਾ ਹੋਇਆ ਮੌਲਾ ਸਵਾਲ ਪੁੱਛਣ ਆਇਆ ਮੌਲਾ ਦੇ ਚਿਹਰੇ ਤੇ ਜਲਾਲ ਹੈ ਮੌਲਾ ਫਰਮਾਨ ਪੁੱਛੋ ਸਵਾਲ ਇਹ ਬੰਦਾ ਤੇ ਮੌਲਾ ਦੇ ਸਾਥ ਸਕਦੇ ਹੋ ਜੋ ਇਨਸਾਨ ਦੇ ਬੱਚੇ ਆ ਔਰ ਸ਼ੈਤਾਨ ਦੇ ਬੱਚੇ ਫਰਕ ਕਿਆ ਹੈ ਜਿਹੜਾ ਸਿਰ ਹਲੈਂਦਾ ਰਹੀ ਪਿਛਲੇ ਉਹ ਸਿਰ ਹਲੈਂਦਾ ਰਾ ਸੀ ਬਾਦਸ਼ਾਹ ਦੇ ਚਿਹਰੇ ਤੇ ਜਲਾਲ ਹੈ ਮੌਲਾ ਫਰਮਾਉਂਦੇ ਨੇ ਬੰਦਾ ਕਿਸੇ ਬੰਦੇ ਦੇ ਕੋ ਕਿਸੇ ਬੰਦੇ ਦੇ ਬੱਚੇ ਦੇ ਕੋ ਮੇਰੇ ਦਾਦੇ ਅਲੀ ਦਾ ਕਰ ਜ਼ਿਕਰ ਅਗਰ ਉਸ ਦਾ ਚਿਹਰਾ ਮੇਰੇ ਦਾਦੇ ਅਲੀ ਦਾ ਜ਼ਿਕਰ ਸੁਣ ਕੇ ਖੁਸ਼ ਹੋ ਵਣੇ ਗੁਲਾਬ ਦੇ ਫੁੱਲ ਵਾਲੀ ਕਰ ਖਿਲਣ ਲੱਗ ਵਣੇ ਸਮਝੇ ਇਨਸਾਨ ਦਾ ਬੱਚਾ ਹੈ ਜਿਹਦਾ ਚਿਹਰਾ ਮੇਰੇ ਦਾਦੇ ਦਾ ਨਾਂ ਸੁਣ ਕੇ ਵਿਗੜ ਵਣੇ ਮੁਰਝਾ ਵਣੇ ਸਮਝੇ ਸ਼ੈਤਾਨ ਦਾ ਬੱਚਾ ਕਿਆ ਬਾਤ ਹੈ ਜ਼ਿੰਦਗੀ ਆ ਅਕਬਰ ਕੋ ਦੇਖ ਕੇ ਲੋਗੋ ਅਕਬਰ ਕੋ ਦੇਖ ਕੇ ਲੋਗੋ ਹਾਂ ਅਰਸ਼ਾ ਤੇ ਚਨ ਸ਼ਰਮਾ ਲਹਿਲਾ ਦੀ ਅਤਾਰ ਜੋ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਕਿਆ ਬਾਤ ਹੈ ਜ਼ਿੰਦਗੀ ਮਾਲਿਕ ਸਲਾਮਤ ਰੱਖੇ ਆਓ ਮੇਰੇ ਦਿਲ ਮੈਂ ਕਦਰਦਾਨ ਲੋਕ ਨੂੰ ਸਮਝਣਾ ਚਾਹੁੰਦਾ ਅਲੀਅਨ ਅਕਬਰ ਬਾਦਸ਼ਾਹ ਦੀ ਆਮਦ ਤੇ ਬਾਬਾ ਜੀ ਅਰਸ਼ੀ ਵੀ ਖੁਸ਼ ਹੋਏ ਫਰਸ਼ੀ ਵੀ ਖੁਸ਼ ਹੋਏ ਕਦਰਦਾਨ ਲੋਕਾਂ ਨੂੰ ਮੈਂ ਸੈਯਦ ਸਮਝਣਾ ਚਾਹੁੰਦਾ ਅਲੀਅਨ ਅਕਬਰ ਬਾਦਸ਼ਾਹ ਦੀਆਂ ਫੁੱਫੀਆਂ ਕਿਵੇਂ ਖੁਸ਼ ਹੋਈਆਂ ਚਾਚੇ ਕਿਵੇਂ ਖੁਸ਼ ਹੋਏ ਆਓ ਇੱਜ਼ਤ ਵਾਲੇ ਅਜ਼ਦਾਰ ਨੂੰ ਸ਼ੇਰ ਸੁਣਾਵਾਂ ਲੱਗਾ ਕਿਵੇਂ ਭਾਈ ਅਕਬਰ ਕੋ ਫੁੱਫੀਆਂ ਚਾ ਕੇ ਪਈਆਂ ਨੇ ਬਿਨ ਸੋਹਣੀ ਲਾਰੇ ਅਕਬਰ ਕੋ ਫੁੱਫੀਆਂ ਚਾ ਜ਼ਿੰਦਗੀ
ਆਵੇ ਮਾਲਿਕ ਸਲਾਮਤ ਰੱਖੇ ਮਾਲਿਕ ਜ਼ਿੰਦਗੀ ਦਿਲਾਸ ਫਰਮਾਵੇ ਮੇਰੇ ਵੀਰ ਦੀ ਜ਼ਿੰਦਗੀ ਹੋਵੇ ਮਾਲਿਕ ਭੇਰਾਵਾਂ ਨਾਲ ਆਬਾਦੋ ਸ਼ਾਦ ਫਰਮਾਵੇ ਆਓ ਕਦਰਦਾਨ ਲੋਕਾਂ ਨੂੰ ਸ਼ੇਰ ਸੁਣਾਵਾਂ ਬੜਾ ਪਿਆਰਾ ਤੇ ਬੜਾ ਸੋਹਣਾ ਤੇ ਬੜਾ ਚੰਗਾ ਜਿਹਾ ਸ਼ੇਰ ਮੇਰਾ ਪਸੰਦੀਦਾ ਸ਼ੇਰ ਸ਼ੇਰ ਤੇ ਕਰਕੇ ਬਈ ਅਕਬਰ ਕੋ ਹਾਂ ਨਲ ਲਾ ਕੇ ਪਿਆ ਆਖੇ ਹਸਨ ਅਮੀ ਅਕਬਰ ਕੋ ਹਾਂ ਨਲ ਲਾ ਬਾਬਾ ਜੀ ਹੁਸੈਨ ਦੇ ਅਕਬਰ ਦੀ ਕਸਮ ਜਾ ਕੇ ਪਿਆ ਦਾ ਮੁਲਕ ਜਿੱਥੇ ਕਸੀਦਾ ਇਹ ਪੜੇ ਅਗਲੀ ਸਤਰ ਤੇ ਪਿੰਡਾਲ ਖੜ ਕੇ ਦਾਦ ਰਿੰਦਾ ਰਹੇ ਚਲੋ ਬੈਠੀ ਜਾ ਤੇ ਫਿਰ ਹਲਾਵਰ ਦੀ ਮਿਲੇ ਸਾਰੇ ਜ਼ੁਬਾਨ ਹਲੇ ਫਰਮਾ ਮੈਂ ਸਹੀ ਦੁਆ ਸਾਰਾ ਦੇ ਆਕੇ ਚੰਗ ਰਹੇ ਸਾਂ ਅਕਬਰ ਕੋ ਹਾਂ ਲਲ ਲਾ ਕੇ ਪਿਆ ਆਖੇ ਹਸਨ ਅਮੀਰ ਅਕਬਰ ਕੋ ਹਾਂ ਲਲ ਲਾ ਕੇ ਪਿਆ ਆਖੇ ਹਸਨ ਅਮੀਰ ਏ ਸ਼ਬੀਰ ਤੈਨਾ ਬਚੜਾ ਸ਼ਬੀਰ ਤੈਨਾ ਬਚੜਾ ਸਾਡੇ ਨਾਨੇ ਦੀ ਤਸਵੀਰ ਅਤਹਰ ਕਿਆ ਬਾਤ ਹੈ ਭਾਈ ਕਿਆ ਬਾਤ ਹੈ ਇਨ ਹੱਥਾਂ ਨੂੰ ਸਲਾਮ ਹੈ ਇਨ ਹੱਥਾਂ ਦੀ ਸ਼ਾਲਾ ਖੈਰ ਹੋਵੇ ਇਹ ਹੱਥ ਚਲ ਬਾਤ ਹੈ ਅੱਜ ਹਰਮ ਨਾਲ ਕਰਬਲਾ ਨਜਬ ਮਸ ਸਮਝ ਜਿਹੜੇ ਜ਼ਿਕਰ ਦੀ ਦਾਈ ਦੀ ਬੁਲੰਦ ਪਏ ਹੁੰਦੇ ਨੇ ਮਾਲਿਕ ਸਲਾਮਤ ਰੱਖੇ ਮਾਲਿਕ ਜੀ ਅੰਦਰਾਜ਼ ਫਰਮਾਵੇ ਆਓ ਮੇਰੇ ਦਿਲੇ ਬਗੈਰ ਤਸੀ ਦੇ ਬਗੈਰ ਬਦਾਦੇ ਬੜਾ ਪਿਆਰਾ ਤੇ ਬੜਾ ਸੋਹਣਾ ਤੇ ਬੜਾ ਚੰਗਾ ਸ਼ੇਰ ਕਹਿਣਾ ਅੱਜ ਕੀ ਮਨ ਸਿਰ ਤੋਂ ਮੇਰੇ ਬਸਰਾ ਕਲ ਮੇਰੇ ਬਸਰਾ ਵੇ ਹੱਕ ਬਣੇ ਤਾਂ ਜ਼ੁਬਾਨ ਹਲਾਵਣੇ ਨੇ ਤੁਸੀਂ ਹਲਾਵਣੇ ਦੀ ਜ਼ਰੂਰਤ ਕੋਈ ਨਹੀਂ ਹੈ ਸ਼ੇਰ ਬੜਾ ਪਿਆਰਾ ਤੇ ਬੜਾ ਸੋਹਣਾ ਗਾਜ਼ੀ ਦੇ ਨੌਕਰਾਂ ਦੀ ਝੋਲੇ ਤੇ ਕੁਝ ਆਉਣ ਲੱਗਾ ਕਿਵੇਂ ਭਾਈ ਸ਼ਾਬੀਰ ਝੁਲਾਇਆ ਜੈਂਦਾ ਝੋਲਾ ਤਾਰੀਖ ਦਸਾਵੇ ਸ਼ਾਬੀਰ ਝੁਲਾਇਆ ਜੈਂਦਾ ਝੋਲਾ ਤਾਰੀਖ ਦਸਾਵੇ ਸ਼ਾਬੀਰ ਝੁਲਾਇਆ ਸਾਰਿਆਂ ਨੂੰ ਠੀਕ ਪਈ ਆਉਂਦੀ ਹੈ ਬਜ਼ੁਰਗਾਂ ਦਾ ਹੁਕਮ ਹੈ ਦੁਬਾਰਾ ਪੜੋ ਸਾਰਿਆਂ ਦਾ ਪ੍ਰੋਗਰਾਮ ਹੈ ਦੁਬਾਰਾ ਪੜਾ ਅੱਛਾ ਦੇਖਾਂ ਉਹ ਬੰਦੇ ਜਲਦੀ ਜਲਦੀ ਹੱਥ ਖੜਾ ਕਰਨ ਜਿਹਨਾਂ ਦਾ ਪ੍ਰੋਗਰਾਮ ਕੋਈ ਨਹੀਂ ਪ੍ਰੋਗਰਾਮ ਸਾਰਿਆਂ ਦਾ ਨਹੀਂ ਬਣਾ ਚਲੋ ਬਜ਼ੁਰਗਾਂ ਦਾ ਜੋ ਹੁਕਮ ਹੈ ਬਾਬਾ ਉਹ ਬੰਦਾ ਹਲਾਲ ਹੀ ਨਹੀਂ ਹੁੰਦਾ ਜਿਹੜਾ ਬਜ਼ੁਰਗਾਂ ਦਾ ਨਾ ਫਰਮਾਨ ਹੋਵੇ ਬਾਬਾ ਤੁਸੀਂ ਹੁਕਮ ਕਰਦੇ ਰਹੋ ਮੈਂ ਪੜ੍ਹਦੇ ਰਹਾਂ ਸ਼ਬੀਰ ਝੁਲਾਇਆ ਜੈਂਦਾ ਝੋਲਾ ਤਾਰੀਖ ਦਸਾਵੇ ਸ਼ਬੀਰ ਝੁਲਾਇਆ ਜੈਂਦਾ ਝੋਲਾ ਤਾਰੀਖ ਦਸਾਵੇ ਸ਼ਬੀਰ ਝੁਲਾਇਆ ਜੈਂਦਾ ਝੋਲਾ ਤਾਰੀਖ ਦਸਾਵੇ ਅਲੀ ਅਕਬਰ ਦੇ ਝੋਲੇ ਕੋ ਅਲੀ ਅਕਬਰ ਦੇ ਇੰਜ ਨਹੀਂ ਹੱਥ ਖੜੇ ਕਰਕੇ ਉੱਚਾ ਤੇ ਸੋਹਣਾ ਨਾਰਾ ਹੈਦਰੀ ਆਓ ਇਸ ਇਲਾਕੇ ਦਾ ਕਦਰਦਾਨ ਲੋਕੋ ਮੌਲਾ ਦੀ ਕਸਮ ਹੈ ਜੇ ਸਮਝੋ ਤਾਂ ਸ਼ੇਰ ਨਹੀਂ ਖੈਬਰ ਪਖਤੂਨਖਵਾ ਵਾਲਾ ਸੈਯਦ ਬਬਰ ਸ਼ੇਰ ਪੜਨ ਲੱਗਾ ਹੀ ਵੇ ਭਾਈ ਕਦਰਦਾਨ ਲੋਕਾਂ ਨੂੰ ਬਾਬਾ ਜੀ ਮੈਂ ਸੈਯਦ ਤੋਹਫਾ ਦੇਵਣ ਲੱਗਾ ਸ਼ੇਰ ਤੇ ਗਾ ਔਰ ਜਿਹੜੇ ਗਾਜ਼ੀ ਦੇ ਨੌਕਰ ਬੈਠੇ ਹੋ ਅਕਬਰ ਕੋ ਜਾਇਆ ਗਾਜ਼ੀ ਤਾਰੀਖ ਕੋ ਮੰਜ਼ਰ ਯਾਦ ਅਕਬਰ ਕੋ ਜਾਇਆ ਗਾਜ਼ੀ ਤਾਰੀਖ ਕੋ ਮੰਜ਼ਰ ਯਾਦ ਅਕਬਰ ਕੋ ਜਾਇਆ ਗਾਜ਼ੀ ਤਾਰੀਖ ਕੋ ਮੰਜ਼ਰ ਯਾਦ ਅਕਬਰ ਕੋ ਜਾਇਆ ਗਾਜ਼ੀ ਤਾਰੀਖ ਉਸਤਾਦ ਬਾਬਾ ਜੀ ਉਸਤਾਦ ਜੋ ਸ਼ਾਗਿਰਦ ਨੂੰ ਹੱਥਾਂ ਤੇ ਚਾਇਆ ਲੇਕਿਨ ਬਚਪਨ ਦੀ ਸ਼ਾਗਿਰਦ ਦੀ ਕੋਈ ਗੱਲ ਕੀਤੀ ਹੈ ਜੋ ਕੋਈ ਨਹੀਂ ਤਵਜੋ ਹਲਾ ਚਾਇਆ ਆਦੇ ਬਿਸਮਿਲ੍ਲਾ ਪੜ ਕੇ ਅਕਬਰ ਬਿਸਮਿਲ੍ਲਾ ਪੜ ਕੇ ਅਕਬਰ ਅੱਖ ਜੀ ਮੈਦਾ ਉਸਤਾਦ ਸਲਾਮਤ ਰੱਖੇ ਕਿਆ ਬਾਤ ਹੈ ਭਾਈ ਕਿਆ ਕਹਿੰਦੇ ਸੈਯਦਾ ਤੁਹਾਨੂੰ ਇਸ ਦਾ ਅਜਰੇ ਕਸੀਰ ਤਾ ਫਰਮਾਵੇ ਇਨਸ਼ਾਅੱਲਾ ਢੇਰ ਇੱਜ਼ਤ ਤੁਮ ਨਹੀਂ ਸਿਲਾ ਕੇ ਲਿਓ ਮਾਲਿਕ ਅਗਰ ਕੋਈ ਆਪਸ ਦੇ ਇਖਤਲਾਫਾਤ ਨੇ ਮਾਲਿਕ ਹਮੇਸ਼ਾ ਵਾਸਤੇ ਖਤਮ ਫਰਮਾਵੇ ਨਫ਼ਰਤ ਮਾਲਿਕ ਤੁਹਾਡੇ ਨਸਲਾਂ ਤੋਂ ਵੀ ਦੂਰ ਫਰਮਾਵੇ
ਹਾਲ ਵੀ ਬੰਦੇ ਸਿਰ ਹਲੈਂਦੇ ਨਾ ਮੇਰੇ, ਮੈਂ ਤਾਂ ਲਫ਼ਜ਼ ਲਫ਼ਜ਼ ਨਾਲ ਤੁਹਾਡੀ ਹੱਕੀ ਦੁਆ ਖੜਾ ਕਰੇਂਦਾ ਬਾਈ। ਆਓ ਇਸ ਇਲਾਕੇ ਦੇ ਕਦਰਦਾਨ ਲੋਕੋ ਬਾਈ ਜਾਨ, ਮੈਂ ਬੜਾ ਪਿਆਰਾ ਤੇ ਬੜਾ ਸੋਹਣਾ ਤੇ ਬੜਾ ਚੰਗਾ ਸ਼ੇਰ ਬਗੈਰ ਤਸ਼ਰੀਹ ਦੇ ਬਗੈਰ ਵਧਾ ਦੇ ਆਪਣੇ ਬਜ਼ੁਰਗਾਂ ਤੇ ਭਰਾਵਾਂ ਨੂੰ ਸੁਣਾਵਣ ਲੱਗਾ। ਕੱਲ ਤੱਕ ਦਾਤ ਬਾਬਾ ਜੀ ਦਿੰਦੇ ਰਹੋ, ਕੱਲ ਤੱਕ ਦਾਤ ਕਮ ਹੈ, ਤਵੱਜੋ ਹੋਵੇ ਤਾਂ ਇਸ ਸਤਰ ਦਾ ਇਸ ਸ਼ੇਰ ਦਾ ਵਜ਼ਨ ਬੜਾ ਬੁਲੰਦ ਹੋਵੇ ਬਾਈ। ਕਦਰਦਾਨ ਲੋਕ ਔਲ ਅਹਿਲ ਜ਼ਰਫ ਅਜ਼ਾਦਾਰਾਂ ਦੇ ਝੋਲੀਆਂ ਤੱਕ ਮੈਂ ਸੈਦ ਸ਼ੇਰ ਪਹੁੰਚਾਵਣ ਲੱਗਾ। ਸ਼ੇਰ ਤੇ ਪਹਿਲੀ ਸਤਰ ਤੇ ਗੌਰ, ਅਕਬਰ ਕੋ ਆਣ ਨਬੀ ਆਹੇ ਕੀਤੀ ਪੇਸ਼ ਸਲਾਮੀ, ਅਕਬਰ ਅਕਬਰ ਕੋਣ ਨਬੀ ਆਹੇ ਕੀਤੀ ਪੇਸ਼ ਸਲਾਮੀ, ਅਕਬਰ ਕੋਣ ਨਬੀ ਆਹੇ ਕੀਤੀ ਪੇਸ਼ ਸਲਾਮੀ, ਅਕਬਰ ਕੋਣ ਨਬੀ ਆਹੇ ਕੀਤੀ। ਅਗਲੀ ਸੱਤਰ ਦੀ ਸਾਰੇ ਕਦਰ ਕਰੋ, ਸਾਰੇ ਮੇਰੇ ਨਾਲ ਬੋਲੋ ਤਾਂ ਮੈਂ ਪੜਾਂ। ਮੇਰੀ ਪਸੰਦੀਦਾ ਸੱਤਰ ਬਾਬਾ ਅਗਲੀ, ਅਕਬਰ ਦਾ ਮੁਨਕਰ ਹੁੰਦਾ, ਅਕਬਰ ਦਾ ਮੁਨਕਰ ਹੁੰਦਾ ਦੁਨੀਆ ਤੇ ਖਾਸ ਹਾਰਾ, ਤੁਮ ਜ਼ਖਮੀ ਕੇ ਗੈਰਤ ਦਾ ਸੁਲਤਾਨ ਜੈ ਅਕਬਰ ਦੀਨ ਤੋਂ ਲਾਇਆ ਅੱਜ ਉਹ ਸਾਦਾ ਸਾਦਾ ਮਹਿਮਾਨ। ਅਲਹਮਦੁਲਿਲਾ, ਅੱਲਾ ਹੈ ਕਬੂਲ ਫਰਮਾਵੇ ਜਿਹੜੇ ਹੈ ਕਰ ਸਕਦੇ ਹੋ, ਅੱਜ ਤੁਹਾਡੇ ਮੁਕੱਦਰ ਦੀ ਬਾਤ ਤੇ ਹੈ ਤੁਹਾਡੇ ਵਸ ਦੀ ਗੱਲ ਏ। ਬਾਬਾ ਮੈਂ ਹਜ਼ਾਰ ਦਫ਼ਾ ਮਾਸ਼ਾਅੱਲਾ ਪੁੱਤਰਾਂ ਦੀ ਜ਼ਿੰਦਗੀ ਹੋਵੇ, ਢੇਰ ਇੱਜ਼ਤ ਹੋਵੇ। ਜੈ ਅਕਬਰ ਦੀਨ ਤੂੰ ਲਾਇਆ ਅੱਜ ਉਹ ਸਾਡਾ, ਸ਼ਾਲਾ ਆਪਣਾ ਜਹਾਇ ਨਾ ਕਰੋ, ਸ਼ਾਲਾ ਇਸ ਹੈ ਦਾ ਸੈਦ ਆ ਤੁਹਾਨੂੰ ਅਜਰੇ ਕਸੀਰ ਤਾ ਹੈ ਤਾਂ ਰੋਵਣ ਉਹਨਾਂ ਗਰੀਬਾਂ ਨੂੰ। ਹਾਂਜੀ ਤੁਹਾਡੇ ਮੁਕੱਦਰ ਦੀ ਬਾਤ ਤੇ ਹੈ ਕਰ ਕਰੋ, ਮੈਂ ਅਲੀ ਦੀਆਂ ਧੀਆਂ ਦੀ ਸੁਨਤ। ਸੱਜਾਦ ਦੀ ਰੱਤ ਵੱਧ ਗਈ। ਅਗਲੀ ਗੱਲ ਜਿਹੜੀ ਫੁੱਫੀ ਨਾਲ ਕੀਤੀ ਸਹਾਇ ਕਰੋ ਤਾਂ ਪੜਾਂ ਬਾਬਾ। ਸੱਜਾਦਾ ਅਖਬਾਰ ਵੀਰ ਵੀਰ ਜਵਾਨ, ਮੈਂ ਸਦਕੇ ਦੀਵਾਂ। ਕਿਹੜੇ ਸੋਹਣੇ ਰੋ ਪਾਇਓ ਯਾਰ, ਸੈਯਦਾ ਤੁਹਾਡੀ ਹੈ ਕਬੂਲ ਫਰਮਾਓ। ਅਲਹਮਦੁਲਿਲਾ, ਜਬਰ ਨਹੀਂ ਰੋਂਦਾ ਉਹ ਹੋਏ ਜਾਂਦਾ ਨੁਕਸਾਨ ਹੋਇਆ ਹੋਵੇ। ਹਸੀਨ ਬਿਨ ਅਮੀਰ ਅਲੀ ਅਕਬਰ ਦਾ ਕਾਤਿਲ, ਲਾਨਤ ਹੋਵੇ ਹਰਾਮੀ ਤੇ। ਯਾਰ ਉੱਚੇ ਆਵਾਜ਼ ਨਾਲ ਲਾਨਤ ਕੀਤੀ ਕਰੋ ਉਹਨੂੰ। ਮੁਖਤਿਆਰ ਸੈਯਦਾਦਾ ਕੂਫੇ ਦਾ ਗਵਰਨਰ ਬਣਿਆ ਹੈ, ਮੁਖਤਿਆਰ ਦੇ ਡਰ ਦੀ ਵਜ੍ਹਾ ਤੋਂ ਹੀ ਹਰਾਮੀ ਨੇ ਕੂਫਾ ਛੋੜਿਆ ਤੇ ਮਦੀਨੇ ਆਇਆ ਹੈ। ਕਰੋ ਤਾਂ ਲਫ਼ਜ਼ ਆਖਾਂ, ਸੱਜਾਦ ਕੋਲ ਮਹਿਮਾਨ ਹੋਏ, ਸੱਜਾਦ ਫਿਰ ਆਦੇ ਕਾਤਿਲ ਨੂੰ ਮਹਿਮਾਨ ਖਾਨੇ ਚ ਬੁਲਾਏ। ਸੱਜਾਦ ਦੀ ਰਾਤ ਵੱਧ ਗਈ, ਹਾਏ ਮੈਂ ਸਦਕੇ ਤੇ ਮਾਸ਼ਾਅੱਲਾ ਆਪਣਾ ਚਾਹੇ ਨਾ ਕਰੋ, ਜਿਹੜੇ ਹੈ ਕਰ ਕਰੋ ਮਾਸ਼ਾਅੱਲਾ। ਅਲੀ ਦੀਆਂ ਧੀਆਂ ਰਾਜ਼ੀ ਆ ਹੁਣ। ਬਾਬਾ ਜੀ ਫਿਰ ਆਦੇ ਕਾਤਿਲ ਨੂੰ ਮਹਿਮਾਨ ਖਾਨੇ ਚ ਬੁਲਾਓ, ਸੱਜਾਦ ਦੀ ਰਾਤ ਵਧੀ ਹੋਈ। ਰੋਂਦਾ ਹੋਇਆ ਹਵੇਲੀ ਚਾਹੇ ਬੀਬੀ ਦਿੱਠੇ, ਸੱਜਾਦ ਦੀ ਰਾਤ ਵਧੀ ਹੋਈ। ਬੀਬੀ ਆਦੀ ਸਜਾ
ਵੱਧ ਰਾਤ ਕਿਉਂ ਵਧਾਰਾਉਂਦਾ ਵੱਧ ਕੋਈ ਨਵੀਂ ਸ਼ਾਮ ਦਾਦਾ ਬੁੱਬੀ ਅੰਮਾ ਸ਼ਾਮ ਨਹੀਂ ਅਕਬਰ ਫਿਰਾਂ ਦਾ ਕਾਤਲ ਮਹਿਮਾਨ ਸਦਕੇ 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 ਸੈਯਦਾ ਦੇ ਭੁੱਪੀ ਅੰਮਾ ਸ਼ਾਮ ਨਹੀਂ ਅਕਬਰ ਭੀਰਾ ਦਾ ਕਾਤਿਲ ਮਹਿਮਾਨ ਸ਼ਾਮ ਨਹੀਂ ਅਕਬਰ ਭੀਰਾ ਦਾ ਕਾਤਿਲ ਮਹਿਮਾਨ ਮੈਂ ਆਪ ਚਾਹੁੰਦਾ ਜੋ ਠਹਿਰ ਕੇ ਪੜਾ ਅਗਲੀ ਸਤਰ ਸੈਯਦਾ ਭਾਈ ਜਾਨ ਭੇਣ ਭੀਰਾ ਦਾ ਕਈ ਦਫ਼ਾ ਦਾ ਦਵਾਰ ਅਗਲੀ ਸਤਰ ਮੈਂ ਠਹਿਰ ਕੇ ਪੜਨਾ ਚਾਹੁੰਦਾ ਤੇ ਦਰਦਾਂ ਨਾਲ ਪੜਨਾ ਚਾਹੁੰਦਾ ਇਹ ਹੱਥ ਬਧੀ ਖਣਾ ਹੁਣੇ ਤੱਕ ਤੇਰੀ ਮਿੰਨਤ ਨਹੀਂ ਕੀਤੀ ਹੁਣ ਤੁਹਾਡੀ ਮਿੰਨਤ ਪੀਆ ਕਰੇਂਦਾ ਭੇਣ ਬਿਰਾ ਦਾ ਕਈ ਦਫ਼ਾ ਦਾ ਦਵਾਰ ਤੁਹਾਡੀ ਮਿੰਨਤ ਪੀਆ ਕਰੇਂਦਾ ਸੈਯਦ ਅਗਲੀ ਸਤਰ ਜੇ ਸਮਝ ਆ ਵਜਨੇ ਅੱਲਾ ਵਾਸਤੇ ਹੱਥ ਜੋੜ ਕੇ ਤੇਰੀ ਮਿੰਨਤ ਪੀਆ ਕਰੇਂਦਾ ਇਤਨੀ ਹੈ ਕਰ ਛੋੜੇ ਹਾਏ ਮੈਂ ਸਦਕੇ ਧੀ ਪਾਵਾਂ ਹਲੀ ਦੀਆਂ ਧੀਆਂ ਤੇਰੇ ਤੇਰਾ ਸ਼ਾਲਾ ਆਪਣਾ ਜਹਾਏ ਨਾ ਕਰੋ ਅਗਲੀ ਸਤਰ ਬਾਬਾ ਮੈਂ ਤੁਹਾਡੀ ਸਵਾਲ ਦਾ ਜਵਾਬ ਪੀਆ ਲੈਂਦਾ ਅਲੀ ਦੀਆਂ ਧੀਆਂ ਰਾਜ਼ੀਆਂ ਹੋਣ ਅਗਲੀ ਸੱਤਰ ਤੇ ਹੱਥ ਬਧੀ ਖਣਾ ਇਤਨੀ ਹੈ ਕਰ ਛੁੜੇ ਜੋ ਕਮ ਅਜ਼ ਕਮ ਨਾਲ ਅੱਲਾ ਮੋਮਿਨ ਤੁਹਾਡੀ ਹੈ ਸੁਣ ਕੇ ਭਰੋਸੇ ਮਾਸ਼ਰ ਤੁਹਾਡਾ ਗਵਾਹ ਬਣਾ ਰਵੇ ਨਾਲੇ ਅਕਬਰ ਦੇ ਪਾਲਣ ਵਾਲੀ ਮਾਂ ਤੁਹਾਡੇ ਹੱਕ ਦੀ ਦੁਆ ਜਗਰ ਸਜਾਦਾ ਦੇ ਬੁੱਬੀ ਅੰਮਾ ਸ਼ਾਮ ਨਹੀਂ ਅਕਬਰ ਫਿਰਾ ਦਾ ਕਾਤਿਲ ਮਹਿਮਾਨ ਅੱਲਾ ਵਾਸਤੇ ਅਗਲੀ ਸੱਤਰ ਤੇ ਹੈ ਕਰ ਛੋੜੇ ਅਲੀ ਦੀ ਦੀਆ ਦੀ ਸਜਾਦ ਤੋੜੇ ਜੋ ਅਕਬਰ ਦਾ ਕਾਤਿਲ ਮਹਿਮਾਨ ਹਾਏ ਮੈਂ ਸਦਕੇ ਥੀ ਵਾਂ ਅਲਹਮਦੁਲਿਲਾ ਅਲਹਮਦੁਲਿਲ ਆਪਣਾ ਚਾਹੇ ਨਾ ਕਰੋ ਹੁਣ ਰੁਨੇ ਹੋਏ ਅਤਾ ਹੈ ਭਾਈ ਅਲੀ ਦੀਆਂ ਧੀਆਂ ਹਰ ਅਕਬਰ ਨਾਮ ਇਸੇ ਦਾ ਨਾਮ ਹੈ ਮਜਲਿਸ ਬੀਬੀਆਂ ਦੀਆਂ ਸਜਾ ਤੋਣੇ ਜੋ ਅਕਬਰ ਦਾ ਕਾਤਿਲ ਹੈ ਤਾਂ ਸਾਡਾ ਮਹਿਮਾਨ ਹਾਏ ਮੈਂ ਸਦਕੇ ਥੀ ਵਾਂ ਯਾਰ ਬੰਦੇ ਅਮੀਰ ਬਣ ਕੇ ਮਜਲਿਸ ਚਾਹੁੰਦੇ ਨੇ ਇਹ ਹੁਸੈਨ ਦਾ ਨਾਂ ਵੇ ਗਰੀਬ ਬਣ ਕੇ ਆਇਆ ਕਰੋ ਹੁਸੈਨ ਦੀ ਮਜਲਿਸ ਲਵ ਸਾਰੇ ਰੋਮਣ ਵਾਸਤੇ ਇਹੋ ਇੱਕੋ ਹੀ ਕਾਫੀ ਹੈ ਜੋ ਅਕਬਰ ਦੇ ਕਾਤਿਲ ਦਾ ਖਾਣਾ ਅਕਬਰ ਦੇ ਪਾਲਣ ਵਾਲੀ ਮਾਂ ਆਪ ਹੀ ਬਣੇਂਦੀ ਬੀਬੀ ਸਜਾਦ ਨੂੰ ਖਾਣਾ ਬਣਾ ਕੇ ਦਿੱਤੇ ਅੱਲਾ ਵਾਸਤੇ ਜਿਹੜੇ ਹਲਕੇ ਦੇ ਮਾਤਮੀ ਬੈਠੇ ਹੋ ਜ਼ਰਾ ਹੱਥ ਖੜਾ ਕਰੋ ਜਿਹੜੇ ਹਲਕੇ ਦੇ ਮਾਤਮੀ ਬੈਠੇ ਹੋ ਤੁਹਾਨੂੰ ਵਾਸਤੇ ਅਲੀ ਦੀ ਧੀ ਦੀ ਲੁੱਟੀ ਹੋਈ ਚਾਦਰ ਦੋ ਅਗਲੇ ਲੱਥਰ ਦੇ ਅਗਲੇ ਵੈਣ ਤੇ ਰੋਵਣ ਨਾ ਵੀ ਤਾਂ ਸਰ ਦੇ ਮੂੰਹ ਦਾ ਮਾਤਮ ਕਰ ਛੋਣੇ ਹੈ ਵੀ ਕਰ ਛੋਣੇ ਅਕਬਰ ਦੇ ਪਾਲਣ ਵਾਲੀ ਮਾਂ ਬਾਬਾ ਜੀ ਅਕਬਰ ਦੇ ਕਾਤਿਲ ਦਾ ਖਾਣਾ ਬਣਾ ਕੇ ਸਜਾ ਦਿੱਤਾ ਬੀਬੀਆਂ ਦੇ ਸਜਾਦ ਖਾਣਾ ਕਿਨੂੰ ਵੱਲ ਜਨਾ ਕਮੀ ਨਾ ਖਾਣਾ ਖਾ ਗਿਲੇ ਮੇਰੀ ਬੁੱਬੀ ਬਈ ਪੁੱਛਦੀ ਆਈ ਮੇਰੇ ਅਕਬਰ ਦਾ ਕਿਹੜਾ ਜੁਰਮਾ ਉਹ ਗਵਾ ਗਾਂ ਖਾ ਪਲੇ ਦੀ ਰਹੀਆ ਪੁਰਖਾ ਪਲੇ ਦੀ ਸਦਕੇ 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 ਇਹ ਮਿਆਰ ਹੈ ਨਾ ਇਹ ਮਿਆਰ ਹੈ ਤੁਹਾਡੇ ਰੋਮਣ ਦਾ ਅਲਹਮਦੁਲਿਲਾ ਅਲੀ ਦੀਆਂ ਧੀਆਂ ਤੇਰੇ ਤੇਰਾ ਦੀ ਸਤਾਰਾਂ ਦੀ ਵਾਰਾਂ ਬਾਬਾ ਜੀ ਮਹਿਮਾਨ ਰਹੀ ਆਏ ਉਹ ਵੈਣ ਮੈਂ ਪੜਨ ਲੱਗਾ ਜਿਸ ਵੈਣ ਤੇ ਮੁਲਕ ਚ ਮੇਰੇ ਹਿੱਸੇ ਦੀਆਂ ਮਜਲ ਸਮੂਹ ਗਈਆਂ ਜਿਨ੍ਹਾਂ ਵੈਣਾਂ ਦੇ ਤੁਸੀਂ ਆਸ਼ਿਕ ਲੋਕ ਬਾਬਾ ਜੀ ਸਤਾਰਾਂ ਨਿਵਾਰਾਂ ਮਹਿਮਾਨ ਰਹੀ ਹੈ ਸਤਾਰਾਂ ਨਿਵਾਰਾਂ ਦੇ ਬਾਅਦ ਜਨਾ ਹਰਾਮੀ ਟੁਰਨ ਲੱਗਾ ਹੈ ਸਜਾ ਫਿਰਾ ਤੇ ਕਾਤਲ ਨੂੰ ਮਦੀਨੇ ਤੋਂ ਬਾਹਰੋਂ ਰੁਖਸਤ ਕਰਨ ਆਇਆ ਅੱਛਾ ਸੈਯਦਾ ਰੋਂਦੇ ਤੁਸੀਂ ਸੋਹਣੇ ਪਾਇਓ ਮਾਸੂਮੀਨ ਦਾ ਫਰਮਾਨ ਰੋਂਦੀ ਅੱਖੀ ਨਾਲ ਦੁਆ ਮੰਗੋ ਤਾਂ ਕਬੂਲ ਹੁੰਦੀ ਹੈ ਸੈਯਦ ਹਾਂ ਬਾਬਾ ਜੀ ਤੁਹਾਡੇ ਹੱਕੀ ਦੁਆ ਕਰਕੇ ਵੰਨਾ ਇਹ ਜੋ ਹੋਲੀ ਚਾਹੀ ਕਣਾ ਬਸ ਤਾਂ ਪੀਆ ਰਹਿੰਦਾ ਤੇਰੇ ਵਾਸਤੇ ਦੁਆ ਪੀਆ ਮੰਗਦਾ ਮੇਰਾ ਕਰੀਮ ਅੱਲਾ ਤੈਨੂੰ ਵਾਸਤੇ ਅਲੀ ਦੀਆਂ ਧੀਆਂ ਦੀਆਂ ਲੁੱਟੀਆਂ ਹੋਈਆਂ ਚਾਦਰਾਂ ਦਾ ਜਿਨਾ ਜਹਾ ਨੀ ਕੀਤੀ ਮਾਲਕ ਅੱਲਾ ਤੈਨੂੰ ਵਾਸਤੇ ਅਲੀ ਦੀ ਧੀ ਦੀ ਬੇਗੁਨਾਹ ਕੈਦ ਜਿਨਾ ਜਹਾ ਨੀ ਕੀਤੀ ਮਾਲਕ ਅੱਲਾ ਤੈਨੂੰ ਵਾਸਤੇ ਹੁਸੈਨ ਦੀ ਜ਼ਖਮੀ ਕੰਨਾਂ ਵਾਲੀ ਧੀ ਦੇ ਦੁੱਖਾਂ ਦਾ ਜਿਨਾ ਜਹਾ ਨੀ ਕੀਤੀ ਮਾਲਕ ਅੱਲਾ ਤੈਨੂੰ ਵਾਸਤੇ ਅਲੀਆ ਨਖਬਰ ਦੀ ਵਿਛੋੜੇ ਵਾਲੀ ਲੁਗੜੀਆਂ ਹਵੇਲੀਆਂ ਚ ਰਹਿਮਣ ਵਾਲੀ ਭੇਣ ਦੇ ਵਿਛੋੜੇ ਦਾ ਇਹ ਜਿਹੜੇ ਹੈ ਕਰ ਕਰੋਂ ਦੇ ਭੈਣ ਇਨਾਜ਼ਦਾਰਾਂ ਨੂੰ ਇਸੇ ਸਾਲ ਇਤਨਾ ਰਿਜ਼ਕ ਦੇ ਜੋ ਧੀਆਂ ਭੇਣਾਂ ਨਾਲ ਲਾ ਕੇ ਉਹ ਨਗਰੀ ਦੇ ਗਾਵੇ ਨਿੱਤਾਂ ਫਿਰਾ ਕੁਸਦਾ ਰਾਏ ਭੇਣ ਦੇ ਦੀ ਰਹੀਏ ਉਹ ਨਗਰੀ ਦੇ ਗਾਵੇ ਨਿੱਤਾਂ ਦੀ ਰਹੀਏ ਚਾਦਰ ਦਿਓ ਆਦੀ ਰਹੀਏ ਮੈਲੀ ਦੀ ਧੀਆ ਮੈਂ ਨਮਾਜ਼ੀ ਸਦਕੇ
कमीना दे सजा दे नसा क्या ता मैं को नहीं सुना ता जवानी नसीब हो क्या ता मैं को नहीं सुना ता पाकर दे बाबे दी रत वदिए रो के दया कर नहीं वीर दका तिल भोले जगदा ओ नहीं वीर दका तिल भोले दाहो तू सबार मैदा अजमा नहीं मेहमा न जो है ते को क्या आया खाया जखो सारदा माता मली दिया धिया दी सुन्नत नकबर दावाला तू हो की दसा भकबर दी मां नहीं मेहमान जो है ते को क्या इजाजत होवे तब भवैन पढ़ा बर्दाश्त करो तब भवैन पढ़ा सैयदा दा हे इजाजत में मेहन पढ़ा गाजी दी कसम में कमीना दे सजा दे न सा इतनी मुद्दत बात है मैं को कीवे सुनाते मरवनहा कौसर बिरा मरवनहा अगला वैन मैन पढ़ा कमीना दे सजा दे न सा इतनी मुद्दत बात है मैं को कीवे सुनाते पाकर दे बाबे दी रत वदिए रो कद हया करो ओ तू जाए नी